नमस्कार, खबरां दे इस बुलेटिन च तुहाडा स्वागत है। मैं हाँ गीता सक्सेना। पहला पेश ने चौंपिया खबरां। मुकेरिया तो विधानकार रजनीश कुमार बब्बी दा लंबी बीमारी तो बाद चंडीगढ़ दे पीजीआई विच देहांत। कैप्टन अमरिंदर सिंह वल्लों पंजाब दे हड़ मारे इलाकियां लई राहत ते मुड़ वसेबा कदमां दा ऐलान। हड़ां नाल नुकसानियां सड़कां ते बुनियादी ढांचे दी मुरम्मत दा काम पहल दे आधार ते करन दे हुक्म। उसारी अधीन बठिंडा की एम्स संस्था ने फरीदकोट के गुरु गोबिंद सिंह मैडिकल कॉलेज के अस्थाई कैंपस तो काम करना शुरू किया। घट गिणती मामलों के मंत्रालय की एक टीम आज तो कश्मीर घाटी के दो दिन दौरे पर। केंद्रीय सैर सपाटा मंत्री प्रहलाद पटेल की अगुवाई में सीनियर अधिकारियों की एक टीम अगले महीने जम्मू कश्मीर और लद्दाख का दौरा करेगी। प्रधानमंत्री नरेंद्र मोदी तीन मुल्कों के दौरे तो बाद वतन परते। प्रधानमंत्री अमित शाह अरुण जेटली की मौत का दुख सांझा करन लई जेटली के घर जाके परिवारक मैंबरों नूं मिले। ते हुण खबरां विस्थार नाल। मुकेरिया तो विधानकार रजनीश कुमार बब्बी का लंबी बीमारी तो बाद देहांत हो गया है। रजनीश कुमार बब्बी चंडीगढ़ के पीजीआई हस्पताल विच जेरे इलाज सन। अज तड़के 3 बजे उन्हें आखिरी साह ले। रजनीश कुमार बब्बी 59 वर्यां के सन। वह अपने पिछे पत्नी, 2 पुत्र और 1 धी छड़ गए ने। रजनीश कुमार बब्बी पंजाब के सबका वित्त मंत्री और सीनियर कांग्रसी आगू स्वर्गवासी डॉक्टर केवल कृष्ण के पुत्र सन। 2012 मुकेरिया विधानसभा हल्के तो आजाद उम्मीदवार वजो चुने गए सन। उस तो बाद 2017 दी असेंबली चोणों में उन्हें कांग्रेस की टिकट से मुकेरिया तो चोण जीती। पंजाब के मुख्यमंत्री कैप्टन अमरिंदर सिंह ने रजनीश कुमार बब्बी के देहांत से गहरे दुख का प्रगटावा किया है। उन्हें कहा कि उन्होंने मौत नाल पंजाब नूं बहुत वड्डा घाटा पिया है। मुख्यमंत्री ने ट्वीट राही रजनीश कुमार के परिवार नाल दुख सांझा किया। पंजाब के सबका मंत्री और भारतीय जनता पार्टी के सीनियर आगू मनोरंजन कालिया ने भी मुकेरिया तो विधानकार रजनीश कुमार बब्बी की बेवक्त मौत से गहरे दुख का इजहार किया है। अपने सोग सुनेहे विच मनोरंजन कालिया ने कहा कि रजनीश कुमार बब्बी नूं पंजाब विधानसभा विच विधायक वजो उन्हां दी भूमिका अते हल्के विच कीते गए विकास कार्यां लई हमेशा ही चेते किया जाएगा। पंजाब के मुख्यमंत्री कैप्टन अमरिंदर सिंह ने सूबे के वख-वख हिस्सों में हड़ पीड़ितों से राहत ते मुड़ वसेबे लिए होर कदम चुकन का ऐलान किया है। उन्होंने आउंदे हाड़ी सीजन लिए किसानों कणक का उच्च म्यारी बीज मुफ्त मुहैया कराने के हुक्म दिए ने। सूबे में हड़ों तो बाद कार्ज योजना का जायजा लेंदे मुख्यमंत्री ने वधीक मुख सकत्र विकास को आख्या है कि हड़ों नाल फसलों डुबण करके हड़ पीड़ित किसानों कणक के बीज की समय से सप्लाई यकीनी बनाई जाए। मुख्यमंत्री ने सहकारिता विभाग को हदायत की कि हड़ प्रभावित किसानों के थोड़ी म्याद वाले कर्जे को दरमियानी म्याद के कर्जे में तब्दील किया जाए। उन्होंने सहकारी सभावों के रजिस्ट्रार को भी हुक्म दिता है कि हड़ प्रभावित किसानों को फसली हद कर्जे नवे सिरों दिए जा जो किसान हाड़ी की फसल की पैदावार कर सकन। पेंडू सड़कों और मंडिया के बुनियादी ढांचे को पहुंचे नुकसान का नोटिस लेंदया मुख्यमंत्री ने मंडी बोर्ड को हड़ का पानी कटने तुरंत बाद मुरम्मत का काम चंगी पद्धर से करने के निर्देश दिए ने। कैप्टन अमरिंदर सिंह ने पावरकॉम नूं हड़ पीड़ित पिंडां लई विच बिजली की सप्लाई बहाल करन दे काम विच तेजी लियाउण लई आख्या। उन्हें कहा कि बिजली सप्लाई बहाल करन दे काम नूं मुकम्मल करन लई विशेष टीमां तैनात कीतियां जाण। हड़ां कारण पैदा होण वालियां बीमारियां दे खदशे दे मद्देनज़र मुख्यमंत्री ने सिहत विभाग नूं दस्त, हैज़ा, पीलिया वर्गियां बीमारियां तो इलावा मलेरिया, चिकनगुनिया, डेंगू वर्गे रोगों की रोकथाम लई असरदार कदम चुकन लई हदायतां जारी कीतियां ने। मुख्यमंत्री ने खुराक ते सिविल सप्लाई दे प्रमुख सकत्र नूं हाड़ पीड़ित परिवारां लई राशन ते पीण वाले पानी दी ढुकवीं सप्लाई यकीनी बनाउण लई भी आख्या है। इस दौरान पशु पालन विभाग वल्लों सूबा सरकार नूं जानकारी दी गई है कि हड़ां दी लपेट विच आए इलाकियां लई पुख्ता इंतजाम किए गए ने। विभाग ने कहा कि सूबे के 9 जिलों के हड़ प्रभावित 225 पिंडां विच 144 विशेष वैटनरी टीमां नूं तैनात किया गया है। पशु पालन विभाग वालों जारी अंकड़े मुताबक सूबे विच गावां ते मज्जां समेत 125 वड्डे पशु ते 8000 मुर्गियां दी मौत हुई है। विभाग ने पशु पालकां नूं मुआवजा देने लई 91 लाख रुपये समेत लोड़ीदियां दवाइया चारा ते फीड मुहैया कराने लई 22.1 करोड़ की वित्तीय सहायता की मांग की है। चीरा च उड़ीके जा रहे पंजाब के मालवा खेत्र के मैगा प्रोजैक्ट बठिंडा के एम्स इंस्टीट्यूट ने
ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਏਮਸ ਬਠਿੰਡਾ ਦੇ ਫਰੀਦਕੋਟ ਸਥਿਤ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਸਥਾਪਿਤ ਅਸਥਾਈ ਕੈਂਪਸ ਵਿੱਚ 50 MBBS ਵਿਦਿਆਰਥੀਆਂ ਦਾ ਨਵਾਂ ਬੈਚ ਇੱਥੋਂ ਆਪਣੀ ਪੜ੍ਹਾਈ ਕਰਨੀ ਸ਼ੁਰੂ ਕਰੇਗਾ। ਏਮਸ ਸੰਸਥਾ ਦੀ ਉਸਾਰੀ ਬਠਿੰਡਾ ਡੱਬ ਵਾਲੀ ਸੜਕ ਦੇ 950 ਕਰੋੜ ਰੁਪਏ ਦੀ ਲਾਗਤ ਨਾਲ ਕੀਤੀ ਜਾ ਰਹੀ ਹੈ। 170 ਏਕੜ ਖੇਤਰ ਵਿੱਚ ਉਸਾਰੀ ਜਾਣ ਵਾਲੀ ਏਮਸ ਸੰਸਥਾ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 2016 ਵਿੱਚ ਆਪਣੇ ਪਹਿਲੇ ਕਾਰਜਕਾਲ ਦੌਰਾਨ ਨੀਂਹ ਪੱਥਰ ਰੱਖਿਆ ਸੀ। ਅਕਾਲੀ ਭਾਜਪਾ ਗਠਜੋੜ ਨੇ ਏਮਸ ਨੂੰ ਖੇਤਰ ਦੇ ਲਈ ਸਭ ਤੋਂ ਵੱਡਾ ਤੋਹਫਾ ਦੱਸਿਆ ਹੈ। ਘੱਟ ਗਿਣਤੀ ਮਾਮਲਿਆਂ ਦੇ ਮੰਤਰਾਲਾ ਦੀ ਇੱਕ ਟੀਮ ਕਸ਼ਮੀਰ ਘਾਟੀ ਦੇ 2 ਦਿਨਾਂ ਦੌਰੇ 'ਤੇ ਅੱਜ ਸ਼੍ਰੀਨਗਰ ਪੁੱਜੀ ਹੈ। ਇਸ ਟੀਮ ਵਿੱਚ ਵਿਭਾਗ ਦੇ ਸਕੱਤਰ ਸਮੇਤ ਹੋਰ ਉੱਚ ਅਧਿਕਾਰੀ ਸ਼ਾਮਿਲ ਨੇ। ਇਹ ਟੀਮ ਕਸ਼ਮੀਰ ਦਾ ਦੌਰਾ ਕਰਕੇ ਸੂਬੇ 'ਚ ਧਾਰਾ 370 ਸਮਾਪਤ ਕੀਤੇ ਜਾਣ ਤੋਂ ਬਾਅਦ ਕੇਂਦਰ ਸਰਕਾਰ ਦੇ ਵਿਕਾਸ ਪ੍ਰੋਜੈਕਟਾਂ ਅਤੇ ਸਕੀਮਾਂ ਨੂੰ ਲਾਗੂ ਕੀਤੇ ਜਾਣ ਲਈ ਖੇਤਰਾਂ ਦੀ ਪਛਾਣ ਕਰੇਗੀ। ਇਹਨਾਂ ਵੱਖ ਵੱਖ ਵਿਕਾਸ ਪ੍ਰੋਜੈਕਟਾਂ ਵਿੱਚ ਸਕੂਲ ਕਾਲਜ ਖੋਲ੍ਹੇ ਜਾਣ ਤੋਂ ਇਲਾਵਾ ਹੁਨਰ ਵਿਕਾਸ ਸੈਂਟਰਾਂ ਬਾਰੇ ਪ੍ਰੋਜੈਕਟ ਸ਼ਾਮਿਲ ਹੋਣਗੇ। ਕਸ਼ਮੀਰ ਘਾਟੀ ਦੇ ਮੌਜੂਦਾ ਦੌਰੇ ਤੋਂ ਬਾਅਦ ਕੇਂਦਰੀ ਟੀਮ ਲੱਦਾਖ ਦਾ ਵੀ ਦੌਰਾ ਕਰੇਗੀ ਅਤੇ ਉੱਥੇ ਕੇਂਦਰੀ ਵਿਕਾਸ ਪ੍ਰੋਜੈਕਟਾਂ ਨੂੰ ਸ਼ੁਰੂ ਕਰਨ ਲਈ ਖੇਤਰਾਂ ਦੀ ਪਛਾਣ ਕਰੇਗੀ। ਕੇਂਦਰੀ ਸੈਰ ਸਪਾਟਾ ਮੰਤਰੀ ਪ੍ਰਹਲਾਦ ਪਟੇਲ ਦੀ ਅਗਵਾਈ ਵਿੱਚ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਦੀ ਇੱਕ ਟੀਮ ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਜੰਮੂ ਕਸ਼ਮੀਰ ਅਤੇ ਲੱਦਾਖ ਦਾ ਦੌਰਾ ਕਰੇਗੀ, ਜਿਸ ਦੌਰਾਨ ਧਾਰਾ 370 ਹਟਾਏ ਜਾਣ ਤੋਂ ਬਾਅਦ ਹੋਂਦ ਵਿੱਚ ਆਏ ਇਹਨਾਂ ਨਵੇਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਸੈਰ ਸਪਾਟਾ ਸੰਬੰਧੀ ਸਕੀਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਪ੍ਰਹਲਾਦ ਪਟੇਲ ਨੇ ਨਵੀਂ ਦਿੱਲੀ ਵਿੱਚ ਦੱਸਿਆ ਕਿ ਉਹਨਾਂ ਦੇ ਦੌਰੇ ਤੋਂ ਪਹਿਲਾਂ ਵੀ ਕੁਝ ਅਧਿਕਾਰੀਆਂ ਨੂੰ ਐਡਵਾਂਸ ਟੀਮ ਵਜੋਂ ਜੰਮੂ ਕਸ਼ਮੀਰ ਦੇ ਦੌਰੇ 'ਤੇ ਭੇਜਿਆ ਜਾਵੇਗਾ ਤਾਂ ਜੋ ਉਹ ਸਥਿਤੀ ਦਾ ਜਾਇਜ਼ਾ ਲੈ ਸਕਣ। ਸੈਰ ਸਪਾਟਾ ਮੰਤਰੀਆਂ ਨੇ ਘਾਟੀ ਵਿੱਚ ਗਾਈਡਾਂ ਦੀ ਸਿਖਲਾਈ 'ਤੇ ਜ਼ੋਰ ਦਿੰਦਿਆਂ ਕਿਹਾ ਕਿ ਇਹਨਾਂ ਗਾਈਡਾਂ ਨੂੰ ਵੱਖ ਵੱਖ ਭਾਸ਼ਾਵਾਂ ਬੋਲਣ ਅਤੇ ਸਮਝਣ ਦੇ ਕਾਬਲ ਬਣਾਇਆ ਜਾਵੇਗਾ ਅਤੇ ਇਹ ਕੰਮ ਸਰਕਾਰ ਆਉਂਦੇ 2 ਮਹੀਨਿਆਂ ਵਿੱਚ ਕਰਨ ਜਾ ਰਹੀ ਹੈ। ਉਹਨਾਂ ਦੱਸਿਆ ਕਿ ਭਾਰਤ ਸਰਕਾਰ ਨੇ ਹਾਲ ਹੀ ਵਿੱਚ ਈ ਵੀਜ਼ਾ ਅਤੇ ਭਾਰਤ ਵਿੱਚ ਵਿਦੇਸ਼ੀ ਸੈਲਾਨੀਆਂ ਲਈ ਪਹਾੜਾਂ ਦੀਆਂ 137 ਚੋਟੀਆਂ ਖੋਲ੍ਹਣ ਦਾ ਮਹੱਤਵਪੂਰਨ ਐਲਾਨ ਕੀਤਾ, ਜਿਨ੍ਹਾਂ ਵਿੱਚੋਂ 15 ਚੋਟੀਆਂ ਜੰਮੂ ਕਸ਼ਮੀਰ ਅਤੇ ਲੱਦਾਖ ਵਿੱਚ ਸਥਿਤ ਨੇ। ਉਹਨਾਂ ਉਮੀਦ ਪ੍ਰਗਟਾਈ ਕਿ ਜੰਮੂ ਕਸ਼ਮੀਰ ਅਤੇ ਲੱਦਾਖ ਖੇਤਰਾਂ ਵਿੱਚ ਸੈਰ ਸਪਾਟਾ ਦੇ ਵਿਕਾਸ ਨਾਲ ਜਿੱਥੇ ਸੂਬੇ ਦੀ ਆਮਦਨ ਵਧੇਗੀ ਉੱਥੇ ਇੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਵੀ ਮਿਲਣਗੇ। ਉਪ ਰਾਸ਼ਟਰਪਤੀ ਐਮ ਵੈਂਕਈਆ ਨਾਇਡੂ ਨੇ ਕਿਹਾ ਕਿ ਜੰਮੂ ਕਸ਼ਮੀਰ ਨੂੰ ਵਿਸ਼ੇਸ਼ ਦਰਜਾ ਦੇਣ ਵਾਲੀ ਸੰਵਿਧਾਨ ਦੀ ਧਾਰਾ 370 ਨੂੰ ਹਟਾਉਣਾ ਇੱਕ ਸਿਆਸੀ ਨਹੀਂ ਸਗੋਂ ਕੌਮੀ ਮੁੱਦਾ ਹੈ। ਵਿਜੇਵਾੜਾ ਵਿੱਚ ਅਹਿਮ ਸ਼ਖਸੀਅਤਾਂ ਦੇ ਨਾਲ ਗੱਲਬਾਤ ਵਿੱਚ ਉਹਨਾਂ ਕਿਹਾ ਕਿ ਇਹ ਸਮੇਂ ਦੀ ਲੋੜ ਸੀ ਅਤੇ ਇਹ ਮੁੱਦਾ ਕਾਫੀ ਸਮੇਂ ਤੋਂ ਲੰਬਿਤ ਸੀ। ਉਪ ਰਾਸ਼ਟਰਪਤੀ ਨੇ ਕਿਹਾ ਕਿ ਜੰਮੂ ਕਸ਼ਮੀਰ 'ਚੋਂ ਧਾਰਾ 370 ਹਟਾਉਣਾ ਦੇਸ਼ ਦੇ ਹਿੱਤ ਵਿੱਚ ਸੀ, ਭਾਵੇਂ ਇਸ ਸੰਬੰਧੀ ਕੁਝ ਅਸਥਾਈ ਮੁੱਦੇ ਨੇ ਪਰ ਉਹ ਸਿਆਸੀ ਨਹੀਂ ਸਗੋਂ ਕੌਮੀ ਮੁੱਦੇ ਨੇ। CRPF ਦੇ ADG ਜ਼ੁਲਫੀਕਰ ਹਸਨ ਨੇ ਅੱਜ ਸ਼੍ਰੀਨਗਰ ਵਿੱਚ ਜੰਮੂ ਕਸ਼ਮੀਰ ਦੇ ਰਾਜਪਾਲ ਸੱਤਿਆਪਾਲ ਮਲਿਕ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਸੂਬੇ ਦੀ ਸੁਰੱਖਿਆ ਸਥਿਤੀ ਤੋਂ ਜਾਣੂ ਕਰਵਾਇਆ। ਰਾਜਭਵਨ ਦੇ ਬੁਲਾਰੇ ਨੇ ਦੱਸਿਆ ਕਿ ਮੀਟਿੰਗ ਦੌਰਾਨ ਜ਼ੁਲਫੀਕਰ ਹਸਨ ਨੇ ਸੂਬੇ ਦੀ ਅੰਦਰੂਨੀ ਰੱਖਿਆ ਦੇ ਪ੍ਰਬੰਧ ਵਿੱਚ ਨੀਮ ਫੌਜੀ ਬਲਾਂ ਦੀ ਭੂਮਿਕਾ 'ਤੇ ਚਰਚਾ ਕੀਤੀ। ਰਾਜਪਾਲ ਨੇ ਸੂਬੇ ਵਿੱਚ ਕਾਨੂੰਨ ਅਤੇ ਪ੍ਰਬੰਧ ਦੀ ਸਥਿਤੀ ਬਣਾਏ ਰੱਖਣ ਲਈ CRPF ਵੱਲੋਂ ਦਿੱਤੇ ਜਾ ਰਹੇ ਸਹਿਯੋਗ ਦੀ ਸ਼ਲਾਘਾ ਕੀਤੀ। ਜੰਮੂ ਕਸ਼ਮੀਰ ਦੀ ਮਹਿਲਾ ਅਤੇ ਬਾਲ ਅਧਿਕਾਰਾਂ ਦੀ ਰੱਖਿਆ ਬਾਰੇ ਕਮਿਸ਼ਨ ਦੀ ਚੇਅਰਪਰਸਨ ਵਸੁੰਧਰਾ ਪਾਠਕ ਮਸੂਦੀ ਨੇ ਵੀ ਰਾਜਪਾਲ ਨਾਲ ਮੁਲਾਕਾਤ ਕੀਤੀ ਅਤੇ ਮਹਿਲਾਵਾਂ ਅਤੇ ਬੱਚਿਆਂ ਦੇ ਅਧਿਕਾਰਾਂ ਦੀ ਉਲੰਘਣਾ ਨੂੰ ਰੋਕਣ ਲਈ ਕਮਿਸ਼ਨ ਵੱਲੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਬਾਰੇ ਦੱਸਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬਿਆਰਿਸ ਵਿਖੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੀਟਿੰਗ ਤੋਂ ਬਾਅਦ ਬੁਖਲਾਏ ਪਾਕਿਸਤਾਨ ਨੇ ਕਸ਼ਮੀਰੀ ਮੁੱਦੇ ਨੂੰ ਸੰਯੁਕਤ ਰਾਸ਼ਟਰ ਵਿੱਚ ਉਠਾਉਣ ਦੀ ਗੱਲ ਕਹੀ ਹੈ। ਵਿਸ਼ਵ ਪੱਧਰ 'ਤੇ ਕਸ਼ਮੀਰ ਮੁੱਦੇ ਨੂੰ ਲੈ ਕੇ ਪਾਕਿਸਤਾਨ ਨੂੰ ਚੀਨ ਨੂੰ ਛੱਡ ਕੇ ਕਿਸੇ ਵੀ ਮੁਲਕ ਦਾ ਸਹਿਯੋਗ ਨਹੀਂ ਮਿਲਿਆ, ਜਿਸ ਨਾਲ ਪਾਕਿਸਤਾਨ ਨਿਰਾਸ਼ਾ ਵਿੱਚ ਨਜ਼ਰ ਆ ਰਿਹਾ ਹੈ। ਨਰਿੰਦਰ ਮੋਦੀ ਅਤੇ ਡੋਨਾਲਡ ਟਰੰਪ ਦੀ ਮੀਟਿੰਗ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਸ਼ਮੀਰ ਨੂੰ ਭਾਰਤ ਅਤੇ ਪਾਕਿਸਤਾਨ ਵਿਚਾਲੇ ਦੁਵੱਲਾ ਮੁੱਦਾ ਦੱਸਿਆ, ਜਿਸ ਦੀ ਪ੍ਰਤੀਕਿਰਿਆ ਵਿੱਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਅਗਲੇ ਮਹੀਨੇ ਸੰਯੁਕਤ ਰਾਸ਼ਟਰ ਦੇ ਆਮ ਇਜਲਾਸ ਵਿੱਚ ਕਸ਼ਮੀਰ ਦਾ ਮੁੱਦਾ ਚੁੱਕਣ ਦਾ ਐਲਾਨ ਕੀਤਾ ਹੈ। ਇਮਰਾਨ ਖਾਨ ਨੇ ਜੰਮੂ ਕਸ਼ਮੀਰ 'ਚੋਂ ਧਾਰਾ 370 ਹਟਾਏ ਜਾਣ ਨੂੰ ਭਾਰਤ ਦੀ ਇੱਕ ਇਤਿਹਾਸਕ ਭੁੱਲ ਦੱਸਿਆ। ਇਮਰਾਨ ਖਾਨ ਨੇ ਦੋਸ਼ ਲਗਾਇਆ ਕਿ ਭਾਰਤ FATF ਵਿੱਚ ਪਾਕਿਸਤਾਨ ਨੂੰ ਬਲੈਕਲਿਸਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਚੀਨ ਨੇ ਭਾਰਤ ਨੂੰ ਭਰੋਸਾ ਦਿੱਤਾ ਹੈ ਕਿ ਉਹ ਆਪਣੇ ਮੁਲਕ ਵਿੱਚ ਤਿੱਬਤ ਅਤੇ ਹੋਰ ਖੇਤਰਾਂ ਵਿੱਚ ਅਜਿਹੀਆਂ ਕੋਈ ਵੀ ਉਸਾਰੀਆਂ ਨਹੀਂ ਕਰੇਗਾ ਜਿਨ੍ਹਾਂ ਕਰਕੇ ਭਾਰਤ ਵਿੱਚ ਹੜ੍ਹ ਜਾਂ ਇਸ ਵਰਗੀਆਂ ਹੋਰ ਕੁਦਰਤੀ ਕਰੋਪੀਆਂ ਪੈਦਾ ਹੋਣ। ਚੀਨ ਦੇ ਕੌਮਾਂਤਰੀ ਸਹਿਯੋਗ ਸਾਇੰਸ ਅਤੇ ਤਕਨਾਲੋਜੀ ਵਿਭਾਗ ਦੇ ਸਲਾਹਕਾਰ ਡਾਕਟਰ ਵਾਈ ਯੂ ਜ਼ਿੰਗਜਨ ਨੇ ਕਿਹਾ ਕਿ ਇਸ ਵਿਸ਼ੇ 'ਤੇ ਉਹਨਾਂ ਨੇ ਦੇ ਭਾਰਤੀ ਮਿੱਤਰ ਵਿਸ਼ਵਾਸ ਕਰਨ। ਉਹਨਾਂ ਅੱਗੇ ਕਿਹਾ ਕਿ ਤਿੱਬਤ ਖੇਤਰ ਵਿੱਚ ਜੋ ਕੁਝ ਹੋ ਰਿਹਾ ਹੈ ਉਹ ਉੱਥੋਂ ਦੇ ਲੋਕਾਂ ਦੇ ਸਮਾਜਿਕ ਅਤੇ ਆਰਥਿਕ ਵਿਕਾਸ ਅਤੇ ਉਹਨਾਂ ਦੀ ਭਲਾਈ ਲਈ ਹੈ। ਜ਼ਿੰਗਜਨ ਨੇ ਇਹ ਗੱਲ ਬੀਜਿੰਗ ਵਿੱਚ ਚੀਨ ਦੇ ਦੌਰੇ 'ਤੇ ਗਏ ਭਾਰਤੀ ਪੱਤਰਕਾਰਾਂ ਦੇ ਇੱਕ ਗਰੁੱਪ ਨੂੰ ਕਹੀ। ਉਹਨਾਂ ਕਿਹਾ ਕਿ ਚੀਨ ਪਣ ਬਿਜਲੀ ਵਿਕਾਸ ਨੂੰ ਲੈ ਕੇ ਬਹੁਤ ਹੀ ਜ਼ਿੰਮੇਵਾਰ ਵਤੀਰਾ ਰੱਖਦਾ ਹੈ ਅਤੇ ਇਹ ਨਿਰੋਲ ਸਮਾਜਿਕ ਅਤੇ ਆਰਥਿਕ ਵਿਕਾਸ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਹੈ।
ਭਾਰਤ ਜ਼ਮੀਨ ਦੇ ਬੰਜਰ ਹੋਣ ਦੀ ਸਥਿਤੀ ਦੀ ਰੋਕਥਾਮ ਸੰਬੰਧੀ ਸੰਯੁਕਤ ਰਾਸ਼ਟਰ ਸਮਝੌਤੇ ਨਾਲ ਸੰਬੰਧਿਤ 13 ਦੇ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਇਹ ਸੰਮੇਲਨ COP COP14 ਨਵੀਂ ਦਿੱਲੀ ਵਿੱਚ 2 ਸਤੰਬਰ ਤੋਂ 13 ਸਤੰਬਰ ਤੱਕ ਹੋਵੇਗਾ। ਅੱਜ ਨਵੀਂ ਦਿੱਲੀ ਵਿੱਚ ਇਸ ਬਾਰੇ ਜਾਣਕਾਰੀ ਦਿੰਦਿਆਂ ਵਾਤਾਵਰਣ ਮੰਤਰੀ ਪ੍ਰਕਾਸ਼ ਜਾਵੜੇਕਰ ਨੇ ਦੱਸਿਆ ਕਿ ਸੰਮੇਲਨ ਵਿੱਚ 200 ਤੋਂ ਵੱਧ ਦੇਸ਼ਾਂ ਦੇ 3,000 ਤੋਂ ਜ਼ਿਆਦਾ ਪ੍ਰਤੀਨਿਧੀ ਹਿੱਸਾ ਲੈਣਗੇ, ਜਿਨ੍ਹਾਂ ਵਿੱਚ ਕੋਈ 100 ਦੇਸ਼ਾਂ ਦੇ ਮੰਤਰੀ ਵੀ ਸ਼ਾਮਲ ਨੇ। ਜਾਵੜੇਕਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸੰਮੇਲਨ ਵਿੱਚ ਭਾਗ ਲੈਣਗੇ। ਚੀਨ ਤੋਂ ਬਾਅਦ ਇਸ ਸਾਲ ਭਾਰਤ 2 ਸਾਲ ਲਈ ਸੰਯੁਕਤ ਰਾਸ਼ਟਰ ਦੇ ਸੰਗਠਨ ਦਾ ਮੇਜ਼ਬਾਨ ਅਤੇ ਚੇਅਰਮੈਨ ਰਹੇਗਾ। ਵਾਤਾਵਰਣ ਮੰਤਰੀ ਨੇ ਦੱਸਿਆ ਕਿ ਇਸ ਸੰਮੇਲਨ ਦੌਰਾਨ ਭੂਖੋਰ ਅਤੇ ਜ਼ਮੀਨ ਦੇ ਬੰਜਰ ਹੋਣ ਦੀ ਸਥਿਤੀ ਨਾਲ ਨਜਿੱਠਣ ਸੰਬੰਧੀ ਵਿਚਾਰ ਕੀਤਾ ਜਾਵੇਗਾ। ਉਹਨੇ ਕਿਹਾ ਕਿ ਭਾਰਤ ਨੇ ਤੈਅ ਕਰ ਲਿਆ ਹੈ ਕਿ ਇਸ ਸੰਮੇਲਨ ਦੀ ਸਮਾਪਤੀ 'ਤੇ ਨਵੀਂ ਦਿੱਲੀ ਘੋਸ਼ਣਾ ਦੀਆਂ ਤਜਵੀਜ਼ਾਂ ਨੂੰ ਮਨਜ਼ੂਰ ਕਰਵਾ ਕੇ ਹੀ ਰਹੇਗਾ। ਉਹਨਾਂ ਕਿਹਾ ਕਿ ਸਰਕਾਰ ਦਾ ਟੀਚਾ 10 ਸਾਲਾਂ ਦੇ ਅੰਦਰ 50 ਲੱਖ ਹੈਕਟੇਅਰ ਬੰਜਰ ਜ਼ਮੀਨ ਨੂੰ ਉਪਜਾਊ ਜ਼ਮੀਨ ਦੇ ਵਿੱਚ ਬਦਲਣਾ ਹੈ। ਇਸ ਕੰਮ ਲਈ ਦੇਹਰਾਦੂਨ ਦੇ ਵਣ ਖੋਜ ਸੰਸਥਾਨ ਦੇ ਵਿੱਚ ਇੱਕ ਕੇਂਦਰ ਸਥਾਪਿਤ ਕੀਤਾ ਜਾਵੇਗਾ। ਸੂਚਨਾ ਅਤੇ ਪ੍ਰਸਾਰਣ ਮੰਤਰਾਲੇ ਦੇ ਸਕੱਤਰ ਅਮਿਤ ਖਰੇ ਨੇ ਕਿਹਾ ਕਿ ਦੇਸ਼ ਦੇ ਹਰ ਜ਼ਿਲ੍ਹੇ ਵਿੱਚ ਘੱਟੋ ਘੱਟ ਇੱਕ ਕਮਿਊਨਿਟੀ ਰੇਡੀਓ ਸਟੇਸ਼ਨ ਹੋਣਾ ਚਾਹੀਦਾ ਹੈ ਤਾਂ ਜੋ ਸਥਾਨਕ ਲੋਕ ਆਪਣੇ ਭਾਈਚਾਰੇ ਨਾਲ ਸੰਬੰਧਿਤ ਸਮਾਜਿਕ ਅਤੇ ਵਿਕਾਸ ਦੇ ਮੁੱਦਿਆਂ ਪ੍ਰਤੀ ਜਾਗਰੂਕ ਹੋ ਸਕਣ। ਨਵੀਂ ਦਿੱਲੀ ਵਿੱਚ 7ਵੇਂ ਕੌਮੀ ਕਮਿਊਨਿਟੀ ਰੇਡੀਓ ਸੰਮੇਲਨ ਦੇ ਉਦਘਾਟਨੀ ਸਮਾਗਮ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਕਮਿਊਨਿਟੀ ਰੇਡੀਓ ਵੱਲੋਂ ਦਿੱਤੀਆਂ ਜਾਣ ਵਾਲੀਆਂ ਸੇਵਾਵਾਂ ਸਥਾਨਕ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਿੱਚ ਮਹੱਤਵਪੂਰਨ ਰੋਲ ਅਦਾ ਕਰਦੀਆਂ ਨੇ ਅਤੇ ਇਹਨਾਂ ਨਾਲ ਪੇਂਡੂ ਖੇਤਰ ਵਿੱਚ ਵੱਡਾ ਬਦਲਾਅ ਆਇਆ ਹੈ। ਇਸ 3 ਦਿਨਾਂ ਸਮੁਦਾਇਕ ਰੇਡੀਓ ਸੰਮੇਲਨ ਦਾ ਆਯੋਜਨ ਸੂਚਨਾ ਅਤੇ ਪ੍ਰਸਾਰਣ ਮੰਤਰਾਲੇ ਵੱਲੋਂ ਕੀਤਾ ਗਿਆ ਹੈ। ਇਸ ਸਾਲ ਇਸ ਸੰਮੇਲਨ ਦਾ ਵਿਸ਼ਾ ਸਥਾਈ ਵਿਕਾਸ ਦੇ ਟੀਚਿਆਂ ਲਈ ਸਮੁਦਾਇਕ ਰੇਡੀਓ ਹੋਵੇਗਾ। ਦੇਸ਼ ਭਰ ਤੋਂ ਆਏ ਸਮੁਦਾਇਕ ਰੇਡੀਓ ਦੇ ਪ੍ਰਤੀਨਿਧੀ ਇਸ ਸੰਮੇਲਨ ਵਿੱਚ ਹਿੱਸਾ ਲੈ ਰਹੇ ਨੇ, ਜੋ ਇਸ ਦੌਰਾਨ ਸਥਾਈ ਵਿਕਾਸ ਦੇ ਟੀਚਿਆਂ 'ਤੇ ਬਿਹਤਰੀਨ ਜਾਗਰੂਕਤਾ ਲਈ ਬਣਾਏ ਜਾਣ ਵਾਲੇ ਪ੍ਰੋਗਰਾਮਾਂ ਦੀਆਂ ਸੰਭਾਵਨਾਵਾਂ 'ਤੇ ਵਿਚਾਰ ਕਰਨਗੇ ਅਤੇ ਆਪਣੇ ਤਜ਼ਰਬੇ ਸਾਂਝੇ ਕਰਨਗੇ। ਸੰਮੇਲਨ ਦੌਰਾਨ ਸਰਕਾਰ ਦੇ ਜਲ ਸ਼ਕਤੀ ਅਭਿਆਨ ਅਤੇ ਆਫਤਾਂ ਦੇ ਖਤਰਿਆਂ ਨੂੰ ਘੱਟ ਕਰਨ ਦੀਆਂ ਕੋਸ਼ਿਸ਼ਾਂ 'ਤੇ ਵੀ ਚਰਚਾ ਕੀਤੀ ਜਾਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਰਾਂਸ, ਸੰਯੁਕਤ ਅਰਬ ਅਮਾਰਾਤ ਅਤੇ ਬਹਿਰੀਨ 3 ਦੇਸ਼ਾਂ ਦੇ ਆਪਣੇ ਦੌਰੇ ਤੋਂ ਬਾਅਦ ਅੱਜ ਵਤਨ ਪਰਤੇ। ਭਾਰਤ ਵਾਪਸੀ 'ਤੇ ਉਹਨਾਂ ਅੱਜ ਭਾਰਤ ਦੇ ਸਾਬਕਾ ਵਿੱਤ ਮੰਤਰੀ ਸਵਰਗਵਾਸੀ ਅਰੁਣ ਜੇਤਲੀ ਦੇ ਘਰ ਜਾ ਕੇ ਪਰਿਵਾਰਕ ਮੈਂਬਰਾਂ ਨਾਲ ਜੇਤਲੀ ਦੀ ਮੌਤ 'ਤੇ ਦੁੱਖ ਸਾਂਝਾ ਕੀਤਾ। ਅਰੁਣ ਜੇਤਲੀ ਦੀ ਬੀਤੇ ਸ਼ਨੀਵਾਰ ਮੌਤ ਹੋ ਗਈ ਸੀ। ਉਸ ਵੇਲੇ ਪ੍ਰਧਾਨ ਮੰਤਰੀ ਵਿਦੇਸ਼ ਦੌਰੇ 'ਤੇ ਸਨ ਅਤੇ ਉਹਨਾਂ ਵਿਦੇਸ਼ ਤੋਂ ਹੀ ਅਰੁਣ ਜੇਤਲੀ ਦੀ ਮੌਤ 'ਤੇ ਆਪਣੀਆਂ ਸ਼ਰਧਾਂਜਲੀਆਂ ਦਿੱਤੀਆਂ ਸਨ। ਅੱਜ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਉਹ ਅਰੁਣ ਜੇਤਲੀ ਦੇ ਘਰ ਗਏ ਅਤੇ ਉਹਨਾਂ ਦੀ ਪਤਨੀ ਸੰਗੀਤਾ ਜੇਤਲੀ ਅਤੇ ਉਹਨਾਂ ਦੇ ਬੇਟੇ ਅਤੇ ਬੇਟੀ ਨਾਲ ਦੁੱਖ ਸਾਂਝਾ ਕੀਤਾ। ਬੀਤੇ ਐਤਵਾਰ ਸਵਿਟਜ਼ਰਲੈਂਡ ਦੇ ਬੇਸਿਲ ਵਿੱਚ ਭਾਰਤ ਲਈ ਬੈਡਮਿੰਟਨ ਵਿਸ਼ਵ ਚੈਂਪੀਅਨਸ਼ਿਪ ਦਾ ਪਹਿਲੀ ਵਾਰ ਖਿਤਾਬ ਜਿੱਤਣ ਵਾਲੀ ਪੀਵੀ ਸਿੰਧੂ ਨੇ ਅੱਜ ਨਵੀਂ ਦਿੱਲੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ। ਪ੍ਰਧਾਨ ਮੰਤਰੀ ਮੋਦੀ ਨੇ ਸਿੰਧੂ ਨੂੰ ਸ਼ਾਨਦਾਰ ਪ੍ਰਾਪਤੀ ਲਈ ਵਧਾਈਆਂ ਦਿੱਤੀਆਂ ਅਤੇ ਉਸਦੇ ਉਜਵਲ ਭਵਿੱਖ ਲਈ ਕਾਮਨਾ ਕੀਤੀ। ਓਲੰਪਿਕ ਦੇ ਸਿਲਵਰ ਮੈਡਲ ਜੇਤੂ ਪੀਵੀ ਸਿੰਧੂ ਨੇ ਫਾਈਨਲ ਮੁਕਾਬਲੇ ਵਿੱਚ ਜਾਪਾਨ ਦੀ ਨੋਜ਼ੋਮੀ ਓਕੋਹਾਰਾ ਨੂੰ 21-7 ਨਾਲ ਮਾਤ ਦੇ ਕੇ ਬੈਡਮਿੰਟਨ ਵਿਸ਼ਵ ਚੈਂਪੀਅਨ ਖਿਤਾਬ 'ਤੇ ਕਬਜ਼ਾ ਕੀਤਾ। ਵਿਸ਼ਵ ਚੈਂਪੀਅਨ ਬਣਨ ਤੋਂ ਬਾਅਦ ਸਵਿਟਜ਼ਰਲੈਂਡ ਤੋਂ ਵਤਨ ਪਰਤੀ ਪੀ ਵੀ ਸਿੰਧੂ ਦੇ ਨਵੀਂ ਦਿੱਲੀ ਹਵਾਈ ਅੱਡੇ ਉੱਤੇ ਉਤਰਨ ਸਮੇਂ ਭਾਰੀ ਗਿਣਤੀ ਵਿੱਚ ਉਸਦੇ ਸਮਰਥਕ ਅਤੇ ਬੈਡਮਿੰਟਨ ਪ੍ਰੇਮੀ ਮੌਜੂਦ ਸਨ। 24 ਵਰ੍ਹਿਆਂ ਦੀ ਪੀ ਵੀ ਸਿੰਧੂ ਰੁਝੇਵਿਆਂ ਦੇ ਬਾਵਜੂਦ ਬੇਹੱਦ ਖੁਸ਼ ਨਜ਼ਰ ਆਈ। ਉਸਨੇ ਕਿਹਾ ਕਿ ਉਹ ਸੱਚਮੁੱਚ ਬਹੁਤ ਖੁਸ਼ ਹੈ ਅਤੇ ਉਸਨੂੰ ਆਪਣੇ ਦੇਸ਼ 'ਤੇ ਬਹੁਤ ਮਾਣ ਹੈ। ਪੀ ਵੀ ਸਿੰਧੂ ਨੇ ਕਿਹਾ ਕਿ ਉਸਨੂੰ ਵਿਸ਼ਵ ਬੈਡਮਿੰਟਨ ਚੈਂਪੀਅਨਸ਼ਿਪ ਜਿੱਤਣ ਦੀ ਬਹੁਤ ਚਿਰ ਤੋਂ ਉਡੀਕ ਸੀ ਅਤੇ ਉਹ ਖੁਸ਼ ਹੈ ਕਿ ਉਸਨੇ ਇਹ ਟੀਚਾ ਹਾਸਲ ਕੀਤਾ। ਉੱਤਰ ਪ੍ਰਦੇਸ਼ ਦੇ ਸ਼ਾਹਜਹਾਂਪੁਰ ਨੇੜੇ ਕੌਮੀ ਸ਼ਾਹਰਾਹ 24 'ਤੇ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ 17 ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਵਿੱਚ 4 ਬੱਚੇ ਵੀ ਸ਼ਾਮਲ ਨੇ। ਪੁਲਿਸ ਅਨੁਸਾਰ ਇਹ ਹਾਦਸਾ ਉਸ ਵੇਲੇ ਵਾਪਰਿਆ ਜਦ ਇੱਕ ਤੇਜ਼ ਰਫ਼ਤਾਰ ਟਰੱਕ ਤੋਂ ਟੈਂਪੂ ਨਾਲ ਟਕਰਾਉਣ ਤੋਂ ਬਾਅਦ ਉਹਨਾਂ ਉੱਪਰ ਉਲਟ ਗਿਆ। ਇਹ ਹਾਦਸਾ ਸ਼ਾਹਜਹਾਂਪੁਰ ਦੇ ਰੋਜ਼ਾ ਪੁਲਿਸ ਸਟੇਸ਼ਨ ਤਹਿਤ ਜਾਮੁਕਾ ਚੌਕ ਵਿੱਚ ਵਾਪਰਿਆ। ਇਸ ਹਾਦਸੇ ਵਿੱਚ 3 ਵਿਅਕਤੀ ਜ਼ਖਮੀ ਹੋਏ ਨੇ। ਪੁਲਿਸ ਨੇ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਇਸ ਦੁਰਘਟਨਾ 'ਤੇ ਦੁੱਖ ਪ੍ਰਗਟ ਕੀਤਾ ਅਤੇ ਜ਼ਿਲ੍ਹਾ ਅਧਿਕਾਰੀਆਂ ਨੂੰ ਹਸਪਤਾਲ ਵਿੱਚ ਦਾਖਲ ਜ਼ਖਮੀ ਵਿਅਕਤੀਆਂ ਨੂੰ ਹਰ ਸੰਭਵ ਇਲਾਜ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਬੁਲੇਟਿਨ ਦੇ ਅਖੀਰ ਵਿੱਚ ਚੋਣਵੀਆਂ ਖਬਰਾਂ ਇੱਕ ਵਾਰ ਫਿਰ ਤੋਂ। ਮੁਕੇਰੀਆ ਤੋਂ ਵਿਧਾਨਕਾਰ ਰਜਨੀਸ਼ ਕੁਮਾਰ ਬੱਬੀ ਦਾ ਲੰਬੀ ਬਿਮਾਰੀ ਤੋਂ ਬਾਅਦ ਚੰਡੀਗੜ੍ਹ ਦੇ PGI ਵਿੱਚ ਦੇਹਾਂਤ। ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ ਦੇ ਹੜ੍ਹ ਮਾਰੇ ਇਲਾਕਿਆਂ ਲਈ ਰਾਹਤ ਤੇ ਮੁੜ ਵਸੇਵਾ ਕਦਮਾਂ ਦਾ ਐਲਾਨ। ਹੜ੍ਹਾਂ ਨਾਲ ਨੁਕਸਾਨੀਆਂ ਸੜਕਾਂ ਤੇ ਬੁਨਿਆਦੀ ਢਾਂਚੇ ਦੀ ਮੁਰੰਮਤ ਦਾ ਕੰਮ ਪਹਿਲ ਦੇ ਆਧਾਰ ਤੇ ਕਰਨ ਦੇ ਹੁਕਮ। ਉਸਾਰੀ ਅਧੀਨ ਬਠਿੰਡਾ ਦੀ ਏਮਜ਼ ਸੰਸਥਾ ਨੇ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਅਸਥਾਈ ਕੈਂਪਸ ਤੋਂ ਕੰਮ ਕਰਨਾ ਸ਼ੁਰੂ ਕੀਤਾ।
ਘੱਟ ਗਿਣਤੀ ਮਾਮਲਿਆਂ ਦੇ ਮੰਤਰਾਲੇ ਦੀ ਇੱਕ ਟੀਮ ਅੱਜ ਤੋਂ ਕਸ਼ਮੀਰ ਘਾਟੀ ਦੇ 2 ਦਿਨਾਂ ਦੌਰੇ ਤੇ। ਕੇਂਦਰੀ ਸੈਰ ਸਪਾਟਾ ਮੰਤਰੀ ਪ੍ਰਹਲਾਦ ਪਟੇਲ ਦੀ ਅਗਵਾਈ ਵਿੱਚ ਸੀਨੀਅਰ ਅਧਿਕਾਰੀਆਂ ਦੀ ਇੱਕ ਟੀਮ ਅਗਲੇ ਮਹੀਨੇ ਜੰਮੂ ਕਸ਼ਮੀਰ ਅਤੇ ਲੱਦਾਖ ਦਾ ਦੌਰਾ ਕਰੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ 3 ਮੁਲਕਾਂ ਦੇ ਦੌਰੇ ਤੋਂ ਬਾਅਦ ਵਤਨ ਪਰਤੇ। ਪ੍ਰਧਾਨ ਮੰਤਰੀ ਅਤੇ ਅਮਿਤ ਸ਼ਾਹ ਅਰੁਣ ਜੇਤਲੀ ਦੀ ਮੌਤ ਦਾ ਦੁੱਖ ਸਾਂਝਾ ਕਰਨ ਲਈ ਜੇਤਲੀ ਦੇ ਘਰ ਜਾ ਕੇ ਪਰਿਵਾਰਕ ਮੈਂਬਰਾਂ ਨੂੰ ਮਿਲੇ। ਇਸ ਦੇ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਇਜਾਜ਼ਤ ਦਿਓ, ਨਮਸਕਾਰ।